निजी बस च बैठिया सी 200 दे करीब सवारियां। कांग्रेसी आगुआं वालों बस नूं फड़ के कीता पुलिस हवाले। आम आदमी पार्टी ते खड़े कीते वड्डे सवाल। पंजाब दियां सड़कां ते निजमां नूं छिक्के टंग के निजी बसां दौड़ रहियां हन। रोपड़ दे विच कांग्रेसी नेतावां वालों एक बस पकड़ के पुलिस दे हवाले की गई है, जिस विच समर्था तो किते वध सवारियां बैठिया हुई सन। पंजाब तो यूपी वल जा रहियां हन इन्हां बसां विच समर्था तो किते वध लोग भरे हुंदे हन ते पंजाब दियां सड़कां ते रात नूं दौड़दियां इन्हां डबल डैकर बसां दियां छत्तां ते भी लोग बैठे हुए हन, जो कि निजमां दी उलंघना भी है ते सरकार नूं चूना लगाउण दे नाल नाल सवारियां दी जान नूं भी जोखम च पा रहियां हन। रोपड़ दे विच कांग्रेसी आगुआं वल्लों एक बस नूं पकड़ के पुलिस दे हवाले कर दिता गया है। इस बस विच 200 दे लगभग सवारियां ने सफर करन दी जानकारी मिली है। बस कित्थों दी कित्थे चली दी? चली दी जी होशियारपुर से यूपी। अच्छा जी, किन्नी बसां सीगियां टोटल? बस ये सिंगल बस है जी। सिंगल बस, कितनी सवारी है इसमें? सवारी का पता नहीं जी कितनी है, ड्राइवर आदमी हूँ जी मैं तो। एक बंदे से टिकट कितनी ली है? एक बंदे से टिकट लिया जी 600 रुपये। 600 जी? पैसे ले लिए? सबको वापसी कर दे। दे दिया जी? तो अब क्या हुआ जी? अब क्या हुआ आपके पास, लेके नहीं जा रहे बस? नहीं जी, सीज कर दी। किसने? पुलिस वालों ने। क्यों? वो जी उनकी मर्जी। अब नहीं, ओवरलोडिंग नहीं थी इसलिए नहीं की। ओवरलोडिंग की वजह। चारपुर से आए जी। क्या बस का क्या प्रॉब्लम हुआ? ये बस का जैसे हम लोग बैठते हैं वहाँ पर तो प्रॉब्लम थोड़ी जैसे देते हैं कि थोड़ी सवारी बैठा देंगे, फिर उसके बाद एडजस्ट ज़्यादा कर लेते हैं, ऊपर छत के ऊपर बैठा लेते हैं, फिर उसके बाद ना दिक्कत पर दिक्कत बढ़ती रहती है। कितनी पैसे लेते हैं आप? 600 रुपये। कितनी सवारी थी बस में? लगभग होगी 150-150 करीब। 200 करीब। 200 करीब। जंगल से रात के 11 बजे यही गाड़ी थी। मैंने यहाँ आके कहा था तो सारे सीधे हो गए, मुझ पर सारे बंदे सीधे हो गए कि जो कर्म मिले वो कर लो, अभी तो चलोंगे। ये कह रहा है ये जंगल। और रात सुबह रात के 12-1 बजे तक मैंने उसका वेट करा, दूसरी गाड़ी बैठा ला उसे, फिर वो दूसरे दिन करीब 4 बजे आया है वो। और इन पर सपोर्ट भी उसकी है इन बस वालों की। ठीक है, और जो लेडी सवारी है उनको रहने दो अंदर, जो जेंट सवारी है उनको निकालो, उनको बोलो रेलवे स्टेशन जा करके। कांग्रेसी आगुआ ने इस नूं ट्रांसपोर्ट माफिया दसदे होए आम आदमी पार्टी दी सरकार ते वड्डे सवाल चुके हन। बस नूं काबू करन वाले कांग्रेसी आगुआ ने दोष लगाया कि यह बसां मिली भुगत नाल ही चल रहियां ने। अज ना इत्थे इह ਇਹ ਜਿਹੜੀਆਂ ਇਹ ਟੂਰਿਸਟ ਬੱਸਾਂ ਨੇ, ਵੈਸੇ ਤਾਂ ਇਹਨਾਂ ਕੋਲ ਨਾ ਟੂਰਿਸਟ ਬੱਸ ਦਾ ਪਰਮਿਟ ਹੈ ਨਾ ਕਿਸੇ ਹੋਰ ਚੀਜ਼ ਦਾ ਪਰਮਿਟ ਹੈ। ਇਹ ਇੱਥੇ ਜਿਹੜਾ ਬਾਈਪਾਸ ਦੇ ਨੌਰਾਨੀ ਢਾਬੇ ਤੋਂ ਸਵਾਰੀਆਂ ਉੱਪਰ ਥੱਲੇ ਇਹ 2-3 ਬੱਸਾਂ ਭਰ ਕੇ ਲਿਜਾ ਰਹੇ ਸੀ। ਇੱਕ ਬੱਸ ਵਾਲਾ ਤਾਂ ਦੌੜ ਗਿਆ। ਇਹ ਬੱਸ ਜਿਹੜੀ ਸਾਡੇ ਜਿਹੜੇ ਅਮਰਜੀਤ ਸਿੰਘ ਭੁੱਲਰ ਨੇ ਸੈਕਟਰੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਨੇ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਉੱਪਰ ਥੱਲੇ ਕਿਉਂ ਭਰ ਦਿਓ, ਕੋਈ ਐਕਸੀਡੈਂਟ ਹੋ ਜੂਗਾ। ਉਹ ਇਹਨਾਂ ਨੇ ਉਮਰ ਜੋ ਚੈਲੰਜ ਕਰਦੇ ਆ ਵੀ ਸਾਡੀ ਤਾਂ ਸੈਟਿੰਗ ਹੈ, ਸਾਨੂੰ ਕੋਈ ਰੋਕ ਨਹੀਂ ਸਕਦਾ। ਜਦਕਿ ਤੁਹਾਨੂੰ ਪਤਾ ਹੀ ਹੈ ਵੀ ਇਹ ਟੂਰਿਸਟ ਬੱਸ ਜੇ ਪਰਮਿਟ ਵੀ ਹੋਵੇ ਤਾਂ ਵੀ ਇਹ ਕਿਤੋਂ ਸਵਾਰੀ ਨਹੀਂ ਚੱਕ ਸਕਦੇ। ਇਹ ਇਹਨਾਂ ਦਾ ਇਹ ਮਤਲਬ ਹੁੰਦਾ ਵੀ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦਾ ਇੱਕ ਕੋਈ ਪਰਮਿਟ ਹੁੰਦਾ, ਉਹਨੇ ਇਹ ਲਿਜਾ ਸਕਦੇ ਹੁੰਦੇ ਆ। ਪਰ ਅੱਜ ਮੈਂ ਇੱਕ ਗੱਲ ਸਵਾਲ ਕਰਨਾ ਚਾਹੁੰਦਾ ਸਾਡੀ ਅੱਜ ਪੰਜਾਬ ਦੀ ਸਰਕਾਰ ਨੂੰ, ਜਿਹੜੇ ਹਰ ਰੋਜ਼ ਖੜ ਕੇ ਨਾ ਉਹ ਆਪਦੇ ਆਪ ਨੂੰ ਕਹਿੰਦੇ ਸੀ 70 ਸਾਲ ਦੀ ਆਹ ਹੋ ਗਿਆ, 70 ਸਾਲ 'ਚ ਆਹ ਹੋ ਗਿਆ, ਉਹ ਆਪਦੇ ਆਪ ਨੂੰ ਬੜੇ ਵੱਡੇ ਵੈਦ ਕਹਾਉਂਦੇ ਸੀ ਵੀ ਤਾਂ ਨਬਜ਼ ਦੇਖ ਕੇ ਸਾਡੇ ਕੋਲ ਹਰ ਇਲਾਜ ਦਾ ਇਲਾਜ ਹੈ। ਹੁਣ ਉਹਨਾਂ ਦੇ ਨੱਕ ਹੇਠ ਇਹ ਬੱਸਾਂ ਚੱਲ ਰਹੀਆਂ ਨੇ ਔਰ ਇਹ ਕਹਿੰਦੇ ਸਾਡੀ ਉਹਨਾਂ ਨਾਲ ਸੈਟਿੰਗ ਹੈ, ਇਹ ਬੱਸਾਂ ਵਾਲੇ ਕਹਿੰਦੇ। ਔਰ ਅੱਜ ਅਸੀਂ ਸਵਾਲ ਕਰਦੇ ਹਾਂ ਵੀ ਜਿਹੜੀਆਂ ਬੱਸਾਂ ਅਮਰਿੰਦਰ ਰਾਜਾ ਬੜਿੰਗ ਨੇ ਫੜ ਕੇ ਬੰਦ ਕੀਤੀਆਂ, ਚਾਹੇ ਬਾਦਲਾਂ ਦੀਆਂ ਸੀ ਹੋਰ ਦੀਆਂ, ਉਹਨਾਂ ਨੂੰ ਤਾਂ ਇਹ ਨੁਕਤਾਚੀਨੀ ਕਰਦੇ ਸੀ, ਅੱਜ ਉਹਨਾਂ ਦੇ ਨੱਕ ਹੇਠ ਇਹ ਜਿਹੜੀਆਂ ਬੱਸਾਂ ਘੁੰਮ ਰਹੀਆਂ ਨੇ, ਇਹ ਕਿਸ ਬਿਨਾਂ ਦੇ ਉੱਤੇ ਘੁੰਮ ਰਹੀਆਂ ਨੇ? ਔਰ ਇਹ ਜਿਹੜੇ ਸਾਡੇ ਪੰਜਾਬ ਦਾ ਟੈਕਸ, ਸਾਡੇ ਪੰਜਾਬ ਦੀ ਜਿਹੜੇ ਲੋਕਾਂ ਨੂੰ ਖੱਜਲ ਖੁਆਰ, ਇਹ ਬੈਠ ਕੇ ਇਸ 'ਤੇ ਕਰ ਰਹੇ ਨੇ। ਇਸ ਕਰਕੇ ਅੱਜ ਜਿਹੜਾ ਇਹ ਮਾਮਲਾ, ਅਸੀਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹ ਜਿਹੜੇ ਮਾਮਲਾ, ਜੇ ਉਹ ਇਹ ਬੱਸਾਂ ਚੱਲ ਰਹੀਆਂ ਨੇ ਇਹਨਾਂ ਨੂੰ ਬੰਦ ਕਰਨ, ਤਾਂ ਕਿ ਸਾਡੇ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਦਾ ਟੈਕਸ ਸਾਡੇ ਪੰਜਾਬ ਨੂੰ ਆ ਸਕੇ। ਪਿੰਡ ਸ਼ੈਂਪਰੇ ਤੋਂ ਇਹ ਗੱਡੀ ਜੋ ਓਵਰਲੋਡ ਹੋ ਕੇ ਜਾ ਰਹੀ ਆ, ਸਵਾਰੀਆਂ ਨਾਲ ਵੀ ਧੱਕਾ ਅਤੇ ਹੋਰ ਜੋ ਲੋਕ ਜਾ ਰਹੇ ਆ ਉਹਨਾਂ ਨਾਲ ਵੀ ਬਹੁਤ ਹਾਦਸਾ ਹੋਣ ਦਾ ਖਤਰਾ ਹੈ।
ਅਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜਿੰਨੀ ਇਹਨਾਂ ਤੋਂ ਸਖ਼ਤ ਜੋ ਵੀ ਇਹਨਾਂ ਦੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਅਤੇ ਜੋ ਸਵਾਰੀਆਂ ਪਰੇਸ਼ਾਨ ਆ ਇਹਨਾਂ ਦਾ ਕੋਈ ਕਸੂਰ ਨਹੀਂ ਆ ਇਹਨਾਂ ਨੂੰ ਆ ਜੋ ਵੀ ਆ ਸਾਧਨ ਰਾਹੀਂ ਕਿੱਦਾਂ ਵੀ ਆ ਇਹਨਾਂ ਨੂੰ ਜਾਣ ਦਿੱਤਾ ਜਾਵੇ ਅਸੀਂ ਧੰਨਵਾਦ ਜੀ ਮੈਂ ਅਮਰਜੀਤ ਸਿੰਘ ਭੁੱਲਰ ਹਾਂ ਅਤੇ ਗੱਲ ਇਹ ਆ ਕਿ ਇਹ ਬੱਸਾਂ ਜਿਹੜੀ ਆ ਡਬਲ ਡੈਕਰ ਬੱਸ ਆ ਇਹ ਅੰਦਰੋਂ ਦੋਨੇ ਮੰਜ਼ਲਾਂ ਵਿੱਚ ਸਾਰੀਆਂ ਸੀਟਾਂ 'ਤੇ ਬੰਦੇ ਬੈਠੇ ਸੀ ਸਾਰੀਆਂ ਸੀਟਾਂ ਤੋਂ ਬਾਅਦ ਸਾਰੇ ਜਗ੍ਹਾ ਸਿੰਨੀ ਸਪੇਸ ਵਿੱਚ ਖੜ੍ਹੇ ਸੀ ਉਸ ਤੋਂ ਬਿਨਾਂ ਸਾਡੇ ਮੌਕੇ ਦੀਆਂ ਵੀਡੀਓ ਆ ਅਤੇ ਜਿਹੜੀ ਛੱਤ ਆ ਉਹਦੇ ਉੱਪਰ ਘੱਟੋ ਘੱਟ 100 ਤੋਂ ਉੱਪਰ ਬੰਦਾ ਛੱਤ ਦੇ ਉੱਪਰ ਸੀ ਔਰ ਹੋਰ ਬੰਦੇ ਚੜ੍ਹ ਰਹੇ ਤੇ ਅਸੀਂ ਕਿਹਾ ਵੀ ਕੋਈ ਹਾਦਸਾ ਹੋ ਜੂਗਾ ਰਿਕੁਐਸਟ ਕਰੀ ਜਾ ਕੇ ਡਰਾਈਵਰ ਨੂੰ ਵੀ ਯਾਰ ਇੰਨੇ ਬੰਦੇ ਲੈ ਕੇ ਜਾ ਰਹੇ ਤਿਉਹਾਰ ਦੇ ਦਿਨਾਂ ਦੇ ਵਿੱਚ ਤੂੰ ਰੋਜ਼ਾਨਾ ਪਰਸੋਂ ਵੀ ਤੇਰੀ ਬੱਸ ਇੰਨੀ ਓਵਰਲੋਡ ਸੀ ਤੂੰ ਕਿਉਂ ਇਹਨੂੰ ਲਿਜਾ ਰਿਹਾ ਜਾਨ ਮਾਲ ਨਾਲ ਲੋਕਾਂ ਦੀ ਨਾਲ ਉਹ ਕਹਿੰਦਾ ਵੀ ਸਾਡੀ ਤਾਂ ਸੈਟਿੰਗ ਆ ਜਿਹਨੂੰ ਬੁਲਾਉਣਾ ਬੁਲਾ ਲਓ ਇਹ ਤਾਂ ਐਵੇਂ ਹੀ ਚੱਲਣਗੇ ਯੂਪੀ ਦੀਆਂ ਬੱਸਾਂ ਜਦੋਂ ਮੌਕੇ 'ਤੇ ਅਸੀਂ ਥਾਣੇ ਨੂੰ ਫੋਨ ਕੀਤਾ ਪੁਲਿਸ ਨੂੰ ਮੁਨਸ਼ੀ ਨੇ 4 ਵਾਰ ਫੋਨ ਕੀਤਾ ਕੋਈ ਫੋਰਸ ਨਹੀਂ ਆਈ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਘੇਰ ਲਈਏ ਬੱਸ ਅਤੇ ਕੱਲ੍ਹ ਨੂੰ ਕੋਈ ਜ਼ਿੰਮੇਵਾਰੀ ਹੋਈ ਤਾਂ ਹੋਈ ਆ ਤਾਂ 5 ਮਿੰਟ ਦੇ ਵਿੱਚ ਪੁਲਿਸ ਵੀ ਪਹੁੰਚ ਗਈ ਫੋਰਸ ਪਹੁੰਚਣ ਤੋਂ ਬਾਅਦ ਉਹਨਾਂ ਨੇ ਆ ਕੇ ਮੌਕਾ ਦੇਖਿਆ ASP ਸਾਹਿਬ ਨੇ ਕਿ ਇੰਨੀਆਂ ਸਵਾਰੀਆਂ ਉਹ ਹੈਰਾਨ ਹੋ ਗਏ ਇਨ ਬਿਟਵੀਨ ਇਹਨਾਂ ਦੀ ਇੱਕ ਹੋਰ ਬੱਸ ਸੀ ਉਹ ਇਹਨਾਂ ਨੇ ਭਜਾਤੀ ਇੱਕ ਇਸੇ ਬੱਸ ਦੀਆਂ ਘੱਟੋ ਘੱਟ 40-50 ਸਵਾਰੀਆਂ ਮਹਿੰਦਰਾ ਪਿਕਅਪ 'ਚ ਲੋਡ ਕਰਕੇ ਭਜਾਤੀਆਂ ਅਤੇ ਉਸ ਦੇ ਦੌਰਾਨ ਇਹ ਜਿਹੜਾ ਸਾਰਾ ਵਾਕੂਆ ਹੋਇਆ ਤਾਂ ਇਹ ਜਦੋਂ ਇਹਨਾਂ ਨੇ ਡਾਕੂਮੈਂਟ ਮੰਗੇ ਬੱਸ ਦੇ ਨਾ ਡਰਾਈਵਿੰਗ ਲਾਇਸੈਂਸ ਆ ਨਾ RC ਆ ਨਾ ਇੰਸ਼ੋਰੈਂਸ ਆ ਨਾ ਕੋਈ ਪਰਮਿਟ ਆ ਔਰ ਬੱਸ ਕਿੱਥੋਂ ਚੱਲੀ ਆ ਹੁਸ਼ਿਆਰਪੁਰ ਤੋਂ ਚੱਲੀ ਆ ਬਰੇਲੀ ਜਾਣਾ ਇਹ ਡੇਲੀ 3 ਤੋਂ 4 ਬੱਸਾਂ ਚੱਲਦੀਆਂ ਜਿਹੜੇ ਕਿ ਪੰਜਾਬ ਦੇ ਮਾਲੀਏ ਨੂੰ ਲੱਖਾਂ ਰੁਪਈਏ ਦਾ ਨੁਕਸਾਨ ਕਰਦੀਆਂ ਇਹ ਨਵੀਂ ਸਰਕਾਰ ਆਉਣ ਤੋਂ ਬਾਅਦ ਉਹਨਾਂ ਦੀ ਸੈਟਿੰਗ ਨਾਲ ਆਮ ਆਦਮੀ ਦੀ ਸੈਟਿੰਗ ਨਾਲ ਇਹ ਬੱਸਾਂ ਚੱਲ ਰਹੀਆਂ ਔਰ ਪੰਜਾਬ ਦੇ ਲੋਕਾਂ ਦੀ ਜਾਨ ਔਰ ਮਾਲ ਵਾਸਤੇ ਵੀ ਇਹ ਖਤਰਨਾਕ ਆ ਕਿ ਉਹ ਬੜੀ ਸਪੀਡ ਨਾਲ ਚੱਲਦੀਆਂ ਇੰਨੇ ਇੰਨੇ ਓਵਰਲੋਡ ਕਰਕੇ ਔਰ ਪੰਜਾਬ ਦੇ ਜਿਹੜਾ ਮਾਲੀਆ ਉਹਨੂੰ ਵੀ ਚੂਨਾ ਲਾ ਰਿਹਾ ਪੁਲਿਸ ਮੁਲਾਜ਼ਮ ਅੰਗਰੇਜ਼ ਸਿੰਘ ਨੇ ਦਸਤਾਵੇਜ਼ ਨਾ ਹੋਣ ਦੀ ਗੱਲ ਆਖੀ ਤੇ ਬੱਸ ਨੂੰ ਇੰਪਾਊਂਡ ਕਰ ਲਿਆ ਗਿਆ ਹੋਇਆ ਬੱਸ ਦਾ ਇਹ ਮੁੱਦਾ ਇਹ ਹੈ ਜੀ ਬੱਸ ਆਈ ਪਿੱਛੋਂ ਹੁਸ਼ਿਆਰਪੁਰ ਤੋਂ ਇਹ ਇੱਥੋਂ ਸਵਾਰੀਆਂ ਨੇ ਚੱਕੀਆਂ ਸਵਾਰੀਆਂ ਦੀ ਬਹੁਤ ਜ਼ਿਆਦਾ ਓਵਰਲੋਡ ਹੈ ਇਹ ਬੱਸ ਅਤੇ ਇਹਦੇ ਕੋਲ ਕੋਈ ਹੈ ਨਹੀਂ ਕਾਗਜ਼ ਪੱਤਰ ਵੀ ਹੈ ਨਹੀਂ ਕਿ ਪਰਮਿਟ ਵਗੈਰਾ ਇਹਦਾ ਹੈ ਜੀ ਨਾ ਕੋਈ ਰੂਟ ਟੈਕਸ ਦਿੱਤਾ ਇੱਥੋਂ ਸ਼ਿਕਾਇਤ ਮਿਲੀ ਸੀ ਫਿਰ ਆਏ ਹਾਂ ਇੱਥੇ ਅਤੇ ਗੱਡੀ ਜਿਹੜੀ ਇਹੀ ਬਾਉਂਡ ਕਰਦੀ ਹੈ ਬਾਕੀ ਉਹ ਸਵਾਰੀਆਂ ਨੂੰ ਦੇਖਦੇ ਹਾਂ ਉੱਥੇ ਰੇਲਵੇ ਸਟੇਸ਼ਨ ਛੱਡਾਂਗੇ ਉੱਥੋਂ ਚੱਕ ਕੇ ਚੱਲਦੇ ਹਾਂ ਅੱਗੇ ਕੀ ਕਾਰਵਾਈ ਕੀ ਕੀਤੀ ਕਾਰਵਾਈ ਗੱਡੀ ਬਾਉਂਡ ਕਰਤੀ ਹੈ ਜੀ ਅਸੀਂ ਠੀਕ ਰੂਪਨਗਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ ਮਰਦਾਨਾ ਕਮਜ਼ੋਰੀ ਦੂਰ ਕਰਨ ਦੇ ਮਾਹਿਰ ਤਾਕਤ ਜੋਸ਼ ਅਤੇ ਜਵਾਨੀ ਦੀ ਆਖਰੀ ਉਮੀਦ ਕਦੋਂ ਤੱਕ ਗੁਪਤ ਰੋਗਾਂ ਨੂੰ ਬਚਾਉਂਦੇ ਰਹੋਗੇ ਅਨੇਕ ਡਾਕਟਰਾਂ ਹਕੀਮਾਂ ਤੋਂ ਪੁੜੀਆਂ ਖਾ ਕੇ ਤੰਗ ਆ ਚੁੱਕੇ ਹੋ ਨਿਰਾਸ਼ ਹੋ ਚੁੱਕੇ ਹੋ ਪਰੇਸ਼ਾਨ ਰੋਗੀ ਅੱਜ ਹੀ ਸੰਪਰਕ ਕਰਨ ਉਮਰ ਹੋਵੇ 25 ਜਾਂ 80 ਹੁਣ ਹੋਵੇਗਾ ਪੱਕਾ ਇਲਾਜ ਦਰ ਦਰ ਨਾ ਭਟਕੋ ਕਾਂਤ ਸ਼ਿਗਰ ਪਤਨ ਘੱਟ ਸ਼ਕਰਾਣੂ ਸੁਪਨ ਦੋਸ਼ ਨਾ ਮਰਦੀ ਮਰਦਾਨਾ ਕਮਜ਼ੋਰੀ ਇੱਕ ਵਾਰ ਜ਼ਰੂਰ ਅਜ਼ਮਾਓ ਮੈਂ ਵਾਅਦਾ ਕਰਦਾ ਹਾਂ ਤੁਸੀਂ ਨਿਰਾਸ਼ ਨਹੀਂ ਹੋਵੋਗੇ ਵਰਮਾ ਦਵਾਖਾਨਾ ਨੀਅਰ ਨਾਈਆਂ ਵਾਲਾ ਚੌਂਕ ਫਗਵਾੜਾ ਮੋਬਾਈਲ ਨੰਬਰ 98150 6476 98146 6476